ਬਿਲਕੁਲ ਸਤਿ ਸ਼੍ਰੀ ਅਕਾਲ ਜੀ, ਮੈਂ ਬਲਬੀਰ ਸਟੋਰ ਤੋਂ ਬੋਲ ਰਿਹਾ ਜੀ, ਯਸ਼ ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਸਾਡੇ ਕਸਟਮਰ ਹੈਗੇ ਨੇ, ਜਿਹੜੇ ਨਹੀਂ ਵੀ ਹੈਗੇ ਉਹਨਾਂ ਨੂੰ ਵੀ, ਅਤੇ ਅੱਜ ਨਾ ਅਸੀਂ ਤੁਹਾਨੂੰ ਵੀਡੀਓ ਪਾਉਣ ਜਾ ਰਹੇ ਹਾਂ ਜਿਹੜੀ ਡਿਜ਼ਾਈਨਰ ਡਰੈਸਿਸ ਆਈਆਂ ਨੇ ਨਵੀਆਂ। ਠੀਕ ਹੈ, ਇਹ ਲੇਟੈਸਟ ਕਲੈਕਸ਼ਨ ਹੈਗੀ ਹੈ ਜੀ। ਠੀਕ ਹੈ ਜੀ, ਇਹ ਸਾਡੇ ਹੁਣ ਤੁਸੀਂ ਨਾ ਵਟਸਐਪ ਨੰਬਰ ਨੋਟ ਕਰ ਲਓ, ਇਹ 'ਤੇ ਤੁਸੀਂ ਔਡਰ ਕਰਕੇ ਨਾ ਕੋਲ ਕਰਕੇ ਔਡਰ ਕਰ ਸਕਦੇ ਹੋ, SMS ਕਰ ਦਿਓ, ਕੋਲ ਕਰ ਲਓ, ਜਿੱਦਾਂ ਮਰਜ਼ੀ ਤੁਹਾਨੂੰ ਔਡਰ ਬੁਕਿੰਗ ਹੋ ਸਕਦੀ ਹੈ ਤੁਹਾਡੀ ਜੀ। ਇਹ ਵਟਸਐਪ ਨੰਬਰ ਹੈ ਸਾਡੇ। ਠੀਕ ਹੈ ਜੀ, ਅਤੇ ਨਾਲੇ ਨਾ ਅਸੀਂ ਸਕੀਮ ਸ਼ੁਰੂ ਕੀਤੀ ਹੈ ਕੈਸ਼ ਔਨ ਡਿਲੀਵਰੀ। ਇਹ ਸਾਡੀ ਹੈ ਜੀ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਹੈਗੀ ਹੈ ਜੀ ਪੂਰੀ ਕੈਸ਼ ਔਨ ਡਿਲੀਵਰੀ। ਠੀਕ ਹੈ ਜੀ, ਤੁਸੀਂ ਸ਼ੁਰੂ ਕਰਨ ਲੱਗੇ ਲੇਟੈਸਟ ਕਲੈਕਸ਼ਨ ਡਰੈਸਿਸ ਦੀ, ਡਿਜ਼ਾਈਨਰ ਆਉਣਗੇ, ਸਭ ਸੈਲੀਬ੍ਰਿਟੀ ਪੀਸਿਸ ਹੋਣਗੇ। 2019-20 ਦੀ ਡਿਜ਼ਾਇਨਿੰਗ ਹੈ ਜੀ। ਇਹ ਆਈਟਮ ਨੰਬਰ 1 ਦਿਖਾਉਣ ਜਾ ਰਿਹਾ ਜੀ, ਵਾਈਨ ਕਲਰ ਦੀ ਡਰੈਸ ਹੈ ਜੀ। ਇਹ ਵਾਈਨ ਕਲਰ ਦੀ ਡਰੈਸ ਆਏਗੀ, ਪੂਰੀ ਹੈਵੀ ਲੁੱਕ ਡਰੈਸ ਹੈਗੀ ਹੈ ਜੀ, ਪ੍ਰੋਪਰ ਪਾਰਟੀ ਫੰਕਸ਼ਨ 'ਤੇ ਪਹਿਨੀ, ਸਮਾਰਟ ਆਏਗੀ ਇਕਦਮ। ਔਰ ਸਾਰਾ ਨਾ ਡੋਰੀ ਦਾ ਕੰਮ ਹੈਗਾ ਜੀ, ਇਹ ਸਭ ਡੋਰੀ ਦੇ ਵਿੱਚ ਸਿਲਿਆ ਹੋਇਆ। ਪੂਰੀ ਫਰੰਟ ਔਰ ਬੈਕ ਫੁੱਲ ਵਾਧੂ ਹੈਗੇ ਨੇ, ਪੂਰੀ ਇੱਦਾਂ ਹੀ ਬੈਕ ਆਏਗੀ ਜੀ, ਪੂਰਾ ਫਲੇਅਰ ਆਏਗਾ, ਕਲੀਆਂ ਵਾਲਾ ਪੈਟਰਨ ਹੈ ਜੀ। ਬਹੁਤ ਬਿਊਟੀਫੁਲ ਡਰੈਸ ਹੈ ਜੀ, ਪ੍ਰੋਪਰ ਹੈਵੀ ਲੁੱਕ ਹੈ, ਔਰ ਰੇਂਜ ਬਹੁਤ ਰੀਜਨਬਲ ਨਿਕਲੀ ਹੈ ਜੀ। ਵਿਦ ਦੁਪੱਟਾ ਆਏਗਾ, 4-sided ਦੁਪੱਟਾ ਲਗਾ ਬੜੇ, ਔਰ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੈ, 4-sided ਬਾਰਡਰ ਬਣਿਆ ਦੁਪੱਟੇ ਦਾ। ਵਾਈਨ ਕਲਰ ਦੀ ਡਰੈਸ ਹੈ ਜੀ, ਲੌਂਗ ਡਰੈਸ ਆਏਗੀ ਫਸਟ। ਇਹ ਆਈਟਮ ਨੰਬਰ 1 ਹੈ ਜੀ, ਆਈਟਮ ਨੰਬਰ 1, ਰੇਟ ਹੈਗਾ 15,920, ਬਹੁਤ ਰੀਜਨਬਲ ਪ੍ਰਾਈਸ ਹੈ। ਲੁੱਕ ਆਏਗੀ ਇਹਦੀ 30+, ਸੈਕਿੰਡ ਆਈ ਹੈ ਜੀ ਫਰਸ਼ੀ ਡਰੈਸ, ਲਾਈਲੈਕ ਕਲਰ, ਫੁੱਲ ਫਲੇਅਰ ਆਏਗਾ ਡਰੈਸ ਦਾ, ਬਹੁਤ ਐਲੀਗੈਂਟ ਹੈ, ਸੈਲਫ ਮੈਚਿੰਗ ਹੈ ਜੀ ਸਾਰੀ, ਇਹ ਟੋਨ ਟੂ ਟੋਨ ਕੰਮ ਆਏਗਾ ਜੀ ਸਾਰਾ। ਥੈਂਕ ਯੂ ਕੋਮਲ ਜੀ, ਥੈਂਕ ਯੂ ਪਰਮ ਜੀ, ਪੂਰੀ ਫਰੰਟ ਬੈਕ ਪੂਰੀ ਹੈਵੀ ਲੁੱਕ ਡਰੈਸ ਹੈਗੀ ਹੈ ਜੀ, ਔਰ ਕਲਰ ਵੀ ਇੰਗਲਿਸ਼ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈਗਾ, ਲਾਈਲੈਕ ਕਲਰ ਆਏਗਾ ਜੀ, ਮੋਵਿਸ਼ ਪਿੰਕ ਦੇ ਵਿੱਚ। ਫਰੰਟ ਬੈਕ ਫੁੱਲ ਬਾਜ਼ੂ, ਫੁੱਲ ਫਰਸ਼ੀ ਡਰੈਸ ਹੈ, ਵਿਦ ਨੈੱਟ ਦਾ ਦੁਪੱਟਾ ਆਏਗਾ, ਦੁਪੱਟਾ ਲਗਾ ਬੜੇ, ਆਹ ਦੁਪੱਟਾ ਆਏਗਾ ਇਹਦੇ ਨਾਲ, ਇਹ ਆਈਟਮ ਨੰਬਰ 2 ਹੈ ਜੀ। ਇਹਦਾ ਰੇਟ ਹੈਗਾ ਜੀ 10,420, ਆਈਟਮ ਨੰਬਰ 2। ਅਗਲਾ ਜਿਹੜਾ ਕੰਸੈਪਟ ਆ ਰਿਹਾ ਥੋੜ੍ਹਾ ਚੇਂਜ ਹੈ ਜੀ, ਇਹ ਆਏਗਾ ਪੈਪਲਮ ਦੇ ਵਿੱਚ, ਨੀਚੇ ਇਹਦੇ ਸਕਰਟ ਆਏਗੀ ਜੋਰਜਟ ਦੀ, ਆਹ ਦੇਖੋ ਇਸ ਤਰ੍ਹਾਂ ਜੋਰਜਟ ਦੇ ਪੂਰਾ ਵਰਕ ਹੈ ਸਕਰਟ 'ਤੇ, ਸੀਕੁਐਂਸ ਵਰਕ ਆਏਗਾ ਜੋਰਜਟ ਦੀ, ਗੋਲਡਨ ਕਲਰ ਦੀ ਸਕਰਟ ਆਏਗੀ, ਉੱਪਰ ਆਏਗੀ ਪੈਪਲਮ, ਮਿੰਟ ਗ੍ਰੀਨ ਕਲਰ ਦੀ ਪੈਪਲਮ ਹੈ ਜੀ ਨਾਲ, ਡਿਜ਼ਾਈਨਰ ਦਾ ਸਟਿਚਿੰਗ ਆਰਟ ਹੈ ਸਾਰਾ, ਸ਼ੋਰਟ ਪੈਪਲਮ ਦੇ ਨਾਲ ਬੈਕ ਦਿਖਾਏਗਾ ਜੀ, ਇੱਦਾਂ ਹੀ ਬੈਕ ਆਏਗੀ ਡਿਜ਼ਾਈਨਰ। ਫਰੰਟ ਬੈਕ ਦੋਨੋਂ ਸੋਹਣੀ ਬਣੀ ਹੈ ਜੀ, ਨਾਲ ਦੁਪੱਟਾ ਆਏਗਾ ਜੀ, ਇਹਦਾ ਕੰਟਰਾਸਟ ਪੀਚ ਕਲਰ ਦਾ ਦੁਪੱਟਾ ਆਏਗਾ ਜੀ, ਸਾਰਾ ਸਕੈਲਪਿੰਗ ਦੇ ਵਿੱਚ ਦੁਪੱਟਾ ਹੈ, ਸਕੈਲਪਿੰਗ ਵਰਕ ਆਏਗਾ ਸਾਰਾ ਦੁਪੱਟੇ ਦੇ, ਬਹੁਤ ਸੋਹਣੀ ਡਰੈਸ ਹੈਗੀ ਹੈ, ਸੈਲੀਬ੍ਰਿਟੀ ਪੀਸਿਸ ਹੈ ਜੀ। ਇਹ ਆਈਟਮ ਨੰਬਰ 3 ਹੈ, ਰੇਟ ਹੈਗਾ 15,920, ਬਹੁਤ ਬਿਊਟੀਫੁਲ ਡਰੈਸ ਹੈ, ਵੈਰੀ ਕਿਊਟ ਪੀਸ। ਨੈਕਸਟ ਰੈਵਡ, ਇਹ ਆਏਗਾ ਜੀ 3-piece, ਇੰਡੋ ਵੈਸਟਰਨ ਦੇ ਵਿੱਚ ਹੈ ਜੀ, ਸ਼ਰਗ ਸਟਾਈਲ ਦੇ ਵਿੱਚ, ਨੀਚੇ ਇਹਦੇ ਨਾ ਸਕਰਟ ਆਏਗੀ ਜੀ, ਚਨੌਨ ਦੀ ਸਕਰਟ ਹੈ ਇਹਦੀ ਪ੍ਰਿੰਟਡ, ਠੀਕ ਹੈ ਜੀ, ਟੋਪ ਨਾਲ ਟੋਪ ਆਏਗਾ ਇਹਦਾ, ਗ੍ਰੇ ਦੇ ਨਾਲ ਨਾ ਬਲੂ ਦਾ ਕੋਂਬੀਨੇਸ਼ਨ ਹੈ, ਔਰ ਬਲੂ ਕਲਰ ਦੀ ਸ਼ਰਗ ਆਏਗੀ ਇਹਦੀ, ਪੈਪਲਮ ਸਟਾਈਲ ਸ਼ਰਗ ਬਣੀ ਹੈ ਜੀ, ਫੁੱਲ ਬਾਜ਼ੂ ਬਣੇ ਨੇ, ਆਹ ਬੈਕ ਆਏਗੀ, ਇਹ ਵੀ ਸਾਰਾ ਆਰੀ ਦੇ ਵਿੱਚ ਆਏਗਾ, ਆਰੀ ਔਰ ਸਿਕਵੰਸ ਦਾ ਕੰਮ ਹੈ, ਬਹੁਤ ਐਲੀਗੈਂਟ ਡਰੈਸ ਹੈਗੀ ਹੈ ਇੰਡੋ ਵੈਸਟਰਨ 'ਚ। ਇਹ ਵਿਦਆਊਟ ਦੁਪੱਟਾ ਡਰੈਸ ਹੈ ਜੀ, ਇਹ ਆਈਟਮ ਨੰਬਰ 4 ਹੈ ਜੀ,
ਔਰ ਰੇਟ ਬਹੁਤ ਰੀਜ਼ਨੇਬਲ ਹੈ ਜੀ। ਆਈਟਮ ਨੰਬਰ 4 ਰੇਟ ਹੈਗਾ 7030 7030। ਚੱਲ ਬੇਟੇ ਅਗਲਾ ਇਹ ਨੈਕਸਟ ਆ ਰਹੀ ਹੈ ਜੀ, ਫਿਰ ਫਲੋਟਜ ਡਰੈਸ ਆਏਗੀ, ਫਲੋਟਜ ਡਰੈਸ ਆਏਗੀ ਪੀਚ ਕਲਰ ਦੀ। ਇਹ ਵੀ ਸਾਰਾ ਰੇਸ਼ਮ ਸਿਲਿਆ ਜੀ, ਰੇਸ਼ਮ ਜਰਕਨ ਸਭ ਮਿਕਸ ਹੈਗਾ। ਚਲੋ ਡਰੈਸ ਦਾ ਕਲਰ ਦੇਖੋ ਕਿੰਨਾ ਪਿਆਰਾ, ਇਹ ਪੀਚ ਕਲਰ ਦੀ ਡਰੈਸ ਹੈ ਜੀ, ਪੂਰਾ ਯੋਗ ਤੇ ਕੰਮ ਆਏਗਾ, ਕਲੀਆਂ ਵਾਲਾ ਪੈਟਰਨ ਹੈ, ਨੀਚੇ ਤੋਂ ਉੱਪਰ ਤੱਕ ਪੂਰਾ ਹੈਵੀ ਲੁੱਕ ਪੀਸ ਆਏਗਾ। ਸੇਮ ਇੱਦਾਂ ਹੀ ਬੈਕ ਆਏਗੀ ਇਹਦੀ, ਪੂਰੀ ਬੈਕ 'ਤੇ ਵੀ ਇੱਦਾਂ ਹੀ ਕੰਮ ਆਏਗਾ ਜੀ, ਔਰ ਘੇਰਾ ਬਣਿਆ ਦੇਖੋ ਕਿੰਨਾ ਨਾਈਸ, ਫੁੱਲ ਫਲੇਅਰ ਆਏਗਾ ਇਹਦਾ, ਫਰੰਟ ਬੈਕ ਨਾਲ ਦੁਪੱਟਾ ਲਗਾ ਬੇਟੇ, ਆਹ ਦੁਪੱਟਾ ਆਏਗਾ ਜੀ, ਫੋਰ ਸਾਈਡ ਦੁਪੱਟਾ ਸਕੈਟਰਡ ਵਿਦ ਫੋਰ ਸਾਈਡ ਬਾਰਡਰ, ਬਹੁਤ ਸੋਹਣੀ ਡਰੈਸ ਹੈ, ਵੈਰੀ ਕਿਊਟ ਪੀਸ। ਇਹ ਆਈਟਮ ਨੰਬਰ 5 ਹੈ ਜੀ, ਰੇਟ ਹੈਗਾ 15,035 ਜੀ, ਬਹੁਤ ਰੀਜ਼ਨੇਬਲ ਪ੍ਰਾਈਜ਼ ਦੇ ਵਿੱਚ ਹੈ, ਲੁੱਕ 30+ ਹੈਗੀ ਇਹਨਾਂ ਦੀ ਸਾਰੀ। ਇਹ 2019 ਦੀ ਡਿਜ਼ਾਇਨਿੰਗ ਹੈ ਜੀ। ਲੈ ਬੇਟੇ ਨੈਕਸਟ, ਨੈਕਸਟ ਡਰੈਸ ਜਿਹੜੀ ਆ ਰਹੀ ਹੈ ਜੋਰਜਟ ਦੇ ਵਿੱਚ ਚਿਕਨਕਾਰੀ ਦੀ ਡਰੈਸ ਆਏਗੀ ਜੀ, ਕੌਫੀ ਕਲਰ ਦੇ ਵਿੱਚ। ਇਹ ਚਿਕਨਕਾਰੀ ਦੀ ਡਰੈਸ ਹੈ, ਲੌਂਗ ਸਾਰਾ ਸੈਲਫ ਕੰਮ ਆਏਗਾ, ਰੇਸ਼ਮ ਦੇ ਵਿੱਚ ਆ ਇਹਦਾ ਨੈਕ ਬਣਿਆ ਹੈਂਡ ਵਰਕ ਦੇ ਵਿੱਚ, ਆ ਯੋਕ ਸਟਾਈਲ ਹੈ, ਆਹ ਬਾਜ਼ੂ ਆਉਣਗੇ, ਫੁੱਲ ਬਾਜ਼ੂ ਨੇ, ਡਿਜ਼ਾਈਨਰ ਬਾਜ਼ੂ ਬਣੇ ਹੋਏ ਨੇ ਜੀ, ਆਹ ਕੱਪਸ ਆਉਣਗੇ, ਬਾਜ਼ੂ ਅੱਛੇ ਨੇ, ਬੈਕ ਦਿਖਾਈ ਰਹੇ ਜੀ, ਹਲੋ ਆਹ ਬੈਕ ਆਏਗੀ ਇਹਦੀ, ਸੇਮ ਇੱਦਾਂ ਹੀ ਬੈਕ ਬਣੀ ਹੋਈ ਹੈ ਡਿਜ਼ਾਈਨਰ, ਕੌਫੀ ਕਲਰ ਨਾਲ ਦੁਪੱਟਾ ਦਿਖਾ, ਦੁਪੱਟਾ ਲਗਾ ਬੇਟੇ ਨੈੱਟ ਦਾ, ਦੁਪੱਟਾ ਆਏਗਾ ਨੈੱਟ ਦਾ ਇਹਦੇ ਨਾਲ। ਇਹ ਆਈਟਮ ਨੰਬਰ ਹੈਗੀ ਹੈ 6 ਜੀ, ਰੇਟ ਹੈਗਾ 15,920, ਵੈਰੀ ਬਿਊਟੀਫੁਲ ਡਰੈਸ ਹੈਗੀ। ਚਲੋ ਬੇਟੇ ਨੈਕਸਟ ਜਿਹੜੀ ਡਰੈਸ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ, ਇਹ ਸੱਤਿਆਪੁਰ ਡਿਜ਼ਾਈਨਰ ਦੀ ਹੈਗੀ ਹੈ ਡਰੈਸ, ਫਸਟ ਕਾਪੀ ਹੈ ਜੀ ਇਹ, ਸੱਤਿਆਪੁਰ ਪ੍ਰਿੰਟਿੰਗ 'ਚ ਸਾਰਾ ਪ੍ਰਿੰਟਡ ਨੇ, ਹਾਈਲਾਈਟ ਕੀਤਾ ਗਿਆ, ਨੈਕ ਸਟਾਈਲ ਆਏਗਾ ਬੋਟ ਨੈਕ, ਇਹਦਾ ਰਾਊਂਡ ਨੈਕ ਆਏਗਾ, ਬੈਲਟ 'ਤੇ ਕੰਮ ਹੈ, ਆਹ ਬਾਜ਼ੂ ਆਉਣਗੇ ਜੀ, ਆਹ ਪੂਰੀ ਡਰੈਸ ਕਲੀਆਂ ਦੇ ਵਿੱਚ ਦੇਖੋ ਪ੍ਰਿੰਟਡ ਵਿਦ ਹਾਈਲਾਈਟਿੰਗ, ਬਹੁਤ ਸੋਹਣੀ ਕਲਰ ਮੈਚਿੰਗ ਹੈਗੀ ਆ, ਬੈਕ ਵੀ ਦਿਖਾ ਰਹੇ ਜੀ, ਇੱਦਾਂ ਹੀ ਬੈਕ ਆਏਗੀ ਸੇਮ, ਆਹ ਬੈਕ 'ਤੇ ਕੰਮ ਹੈ ਜੀ, ਨਾਲ ਦੁਪੱਟਾ ਆਏਗਾ ਇਹਦੇ ਨਾਲ ਨੈੱਟ ਦਾ ਜੀ, ਵਿਦ ਪ੍ਰਿੰਟਡ ਬਾਰਡਰ ਦਿੱਤਾ ਹੋਇਆ ਦੁਪੱਟੇ 'ਤੇ, ਅੱਛਾ ਬੀਟਸ ਵਾਲੀ ਲੇਸਿਸ ਆਉਣਗੀਆਂ, ਆਹ ਨੈੱਟ ਦਾ ਦੁਪੱਟਾ ਫੋਰ ਸਾਈਡ ਬਾਰਡਰ ਦੇ ਵਿੱਚ। ਇਹ ਆਈਟਮ ਨੰਬਰ 7 ਹੈ ਜੀ, ਰੇਟ ਹੈਗਾ 15,475, ਨੈਕਸਟ ਜਿਹੜੀ ਆਏਗੀ ਪੈਪਲਮ ਦੇ ਨਾਲ ਸਕਰਟ ਆਏਗੀ ਜੀ, ਬਹੁਤ ਬਿਊਟੀਫੁਲ ਚੀਜ਼, ਕਲਰ ਦੇਖੋ ਜੀ ਕਿੰਨਾ ਪਿਆਰਾ ਹੈ, ਫੈਬਰਿਕ ਫਾਈਨਸ ਨੇ, ਠੀਕ ਹੈ ਜੀ, ਪੈਪਲਮ ਸਟਾਈਲ ਆਏਗਾ ਇਹਦਾ ਸਕਰਟ ਦੇ ਨਾਲ, ਸ਼ੋਰਟ ਪੈਪਲਮ ਆਏਗੀ ਜੀ, ਇਹ ਸਟੈਪਸ ਬਣੇ ਨੇ, ਆਹ ਵਰਕ ਆਏਗਾ ਪੈਪਲਮ 'ਤੇ, ਪ੍ਰਿੰਟਿੰਗ ਦੇ ਉੱਪਰ ਹੈ ਸਾਰਾ ਜੀ, ਇਹ ਹਾਈਲਾਈਟਿੰਗ ਹੈਗੀ ਹਲਕੀ ਹਲਕੀ ਪ੍ਰਿੰਟ ਦੇ ਉੱਪਰ, ਆਹ ਇਹਦਾ ਫਲੇਅਰ ਆਏਗਾ ਸਕਰਟ ਦਾ ਦੇਖੋ ਜੀ, ਬਹੁਤ ਬਿਊਟੀਫੁਲ ਪੀਸ ਹੈਗਾ ਜੀ, ਇਹ ਵੀ ਲਾਈਟ ਵੇਟ ਹੈ, ਡਿਜ਼ਾਈਨਰ ਹੈ, ਗਰਲਿਸ਼ ਹੈ, ਸੇਮ ਇੱਦਾਂ ਹੀ ਬੈਕ ਆਏਗੀ ਜੀ ਪੈਪਲਮ ਦੇ ਵਿੱਚ। ਚਲ ਬੇਟੇ ਇਹ ਆਈਟਮ ਨੰਬਰ 8 ਹੈ ਜੀ, ਰੇਟ ਆਏਗਾ 10,215 ਜੀ। ਆਹ ਡਰੈਸ ਦਿਖਾਉਣ ਜਾ ਰਹੇ ਤੁਹਾਨੂੰ, ਫੁੱਲ ਫਰਸ਼ੀ ਆਏਗੀ ਜੀ, ਲੌਂਗ ਡਰੈਸ, ਇਹ ਬਲੈਕ ਕਲਰ ਦੀ ਡਰੈਸ ਹੈ ਜੀ, ਸੋ ਫੁੱਲ ਸਿੰਗਲ ਪੀਸ ਹੋਏਗਾ ਜੀ, ਇੱਦਾਂ ਹੀ ਲੌਂਗ ਦੇ ਵਿੱਚ, ਇਹ ਸਾਰਾ ਡੋਰੀ ਵਰਕ ਦੇ ਵਿੱਚ ਹੈ ਜੀ, ਆਹ ਬਾਰਡਰ ਬਣਿਆ ਇਹਦਾ ਦੇਖੋ, ਨੀਚੇ ਘੇਰੇ 'ਚ ਆਏਗਾ ਸਾਰਾ, ਆਹ ਇਹਦੀ ਫਰੰਟ ਆਏਗੀ ਜੀ, ਇਹ ਫਰੰਟ 'ਤੇ ਵਰਕ ਹੈ, ਨੈੱਕ 'ਤੇ ਸਾਰਾ ਹੈਂਡ ਵਰਕ ਹੋਏਗਾ ਇਹਦੇ, ਔਰ ਡਿਜ਼ਾਈਨਰ ਸਲੀਵਸ ਆਉਣਗੇ, ਸਾਰਾ ਸਟਿਚਿੰਗ ਆਰਟ, ਕੱਟ ਸਟਾਈਲ ਸਲੀਵਸ ਹੈਗੇ ਨੇ ਜੀ, ਮਤਲਬ ਸਟਿਚਿੰਗ ਆਰਟ ਹੈ ਡਿਜ਼ਾਈਨਰ ਦਾ ਨਾ, ਸਲੀਵਸ ਦਾ ਦੇਖੋ, ਨਿਆ ਪੈਟਰਨ ਲਾਂਚ ਹੋਇਆ, ਬੈਕ ਵੀ ਦਿਖਾ ਰਹੇ ਜੀ, ਬੈਕ ਦਿਖਾ, ਇਹਦੀ ਬੈਕ ਆਏਗੀ ਸੇਮ ਇੱਦਾਂ ਹੀ ਬੈਕ ਬਣੀ ਹੋਈ ਜੀ, ਬੈਕ 'ਤੇ ਵੀ ਪੂਰਾ ਕੰਮ ਹੈ, ਬਲੈਕ ਕਲਰ ਆਏਗਾ, ਬਲੈਕ ਦੇ ਨਾਲ ਨਾ ਪੀਚ ਦਾ ਕੋਂਬੀਨੇਸ਼ਨ ਹੈ ਦੁਪੱਟੇ ਦਾ, ਬਹੁਤ ਸੋਹਣਾ ਕੋਂਬੀਨੇਸ਼ਨ ਹੈ, ਦੁਪੱਟਾ ਲਗਾ ਬੜੇ, ਫੁੱਲ ਐਂਡ ਡਰੈਸ ਕੰਟਰਾਸਟ ਦੁਪੱਟਾ ਆਏਗਾ, ਪੀਚ ਬਲੈਕ ਇਨ ਟੂ ਪੀਚ,
ਬਿਊਟੀਫੁਲ ਕੰਟਰਾਸਟ ਹੈ ਜੀ ਸਾਡੇ ਸਤੀਸ਼ ਕੁਮਾਰ ਜੀ। ਇਹ ਆਈਟਮ ਨੰਬਰ 9, ਰੇਟ ਹੈਗਾ 12,815 ਜੀ। ਡਨ, ਚਲ ਬਾਈ। ਅੱਜ ਕੱਲ੍ਹ ਸੀਕੁਐਂਸ ਦਾ ਬੜਾ ਫੈਸ਼ਨ ਹੈ ਜੀ, ਇਸ ਕਰਕੇ ਅਸੀਂ ਨਾਲ ਡਿਜ਼ਾਇਨਿੰਗ ਡਰੈਸਿਸ ਲੈ ਕੇ ਆਏ ਹਾਂ ਮੈਟ ਸੀਕੁਐਂਸ ਦੇ ਵਿੱਚ, ਔਰ ਵੈਰੀ ਰੀਜ਼ਨੇਬਲ ਪ੍ਰਾਈਸ। ਆਹ ਦੇਖੋ ਸਾਰਾ ਨਾ ਇੰਗਲਿਸ਼ ਬਲੂ ਕਲਰ ਹੈਗਾ, ਇਲੈਕਟ੍ਰਿਕ ਬਲੂ ਕਲਰ ਹੈ। ਆਹ ਦੇਖੋ ਇਹਦਾ ਅਪਰ ਆਏਗਾ, ਸਾਈਡ 'ਤੇ ਬਰੋਚ ਵਿਦ ਬੋਟਨੈਕ, ਲੌਂਗ ਡਰੈਸ ਆਏਗੀ ਸੀਕੁਐਂਸ ਦੇ ਵਿੱਚ, ਸਾਰਾ ਮੈਟ ਸੀਕੁਐਂਸ ਦੇ ਵਿੱਚ ਆਏਗਾ। ਹੋਟ ਸੈਲਿੰਗ ਆਈਟਮ ਹੈ ਜੀ ਸਾਡੀ, ਹੈ ਇਸ ਟਾਈਮ ਪੂਰਾ ਸੇਲ ਹੈਗੀ ਇਸ ਪੈਸਿਸ ਦੀ ਨਾ, ਇਸ ਵਰਕ ਦੀ, ਇਸ ਡਰੈਸਿਸ ਦੀ ਪੂਰੀ ਸੇਲ ਹੈ ਜੀ। ਬਹੁਤ ਰੀਜ਼ਨੇਬਲ ਹੈ। ਇਹ ਆਈਟਮ, ਇਹ ਦੁਪੱਟਾ ਆਏਗਾ ਨਾਲ ਇਹਦੇ, ਅਗਰ ਕਿਸੇ ਨੇ ਲੈਣਾ ਤਾਂ ਸਟੋਲ ਦੁਪੱਟਾ ਨਾਲ ਲੈ ਸਕਦੇ। ਵੈਸੇ ਗਾਊਨ ਦੇ ਨਾਲ ਦੁਪੱਟਾ ਨਾ ਘੱਟ ਹੀ ਚੱਲਦਾ, ਪਰ ਡਿਜ਼ਾਇਨਰ ਦੇ ਨਾਲ ਬਣਾਇਆ ਦੁਪੱਟਾ ਲਾਈਟ ਜਿਹਾ। ਹਲੋ, ਇਹ ਆਈਟਮ ਨੰਬਰ 10 ਹੈ, ਪ੍ਰਾਈਜ਼ ਦੇਖੋ ਕਿੰਨੇ ਰੀਜ਼ਨੇਬਲ ਹੈਗੇ ਨੇ। 7990 ਜੀ, 8,990। ਹਾਂਜੀ, ਨੈਕਸਟ ਆਏਗਾ ਜੀ ਡਰੋਪ ਵਰਕ 'ਚ, ਮਤਲਬ ਪੀਚ ਕਲਰ ਦੀ ਡਰੈਸ ਹੈ, ਡਰੋਪ ਵਰਕ, ਇਹ ਸਾਰਾ ਡਰੋਪ ਦਾ ਕੰਮ ਹੈ ਜੀ। ਆਹ ਦੇਖੋ ਇੱਦਾਂ ਆਏਗਾ, ਫੋਇਲ ਦੀ ਡਰੋਪਸ ਆਉਣਗੀਆਂ, ਬੈਲ ਸਲੀਵਸ ਆਉਣਗੀਆਂ ਜੀ, ਇੱਦਾਂ ਫੁੱਲ ਫਰੰਟ 'ਤੇ ਪੂਰਾ ਨਾ ਫੋਇਲ ਦਾ ਨਾ ਡਰੋਪਸ ਦਾ ਵਰਕ ਆਏਗਾ, ਟੋਟਲ ਜਾਲ ਬਣਿਆ ਫੋਇਲ ਦਾ। ਬੈਕ ਦਿਖਾ ਲਓ ਜੀ, ਇਹ ਬੈਕ 'ਤੇ ਵੀ ਇਸ ਤਰ੍ਹਾਂ ਜਾਲ ਆਏਗਾ ਜੀ, ਬੈਕ ਫਰੰਟ ਦੋਨੋਂ ਜਾਲ ਨੇ। ਪੀਚ ਕਲਰ ਦੀ ਡਰੈਸ ਹੈ ਜੀ, ਇੰਗਲਿਸ਼ ਪੀਚ ਕਲਰ ਆਏਗਾ। ਆਹ ਬੈਕ ਆਏਗੀ ਜੀ, ਫਰੰਟ ਬੈਕ ਦੋਨੋਂ ਅੱਛੀ ਬਣੀ ਹੈ ਜੀ, ਲਾਈਟ ਵੇਟ ਹੈਗੀ ਡਰੈਸ, ਲੁੱਕ ਹੈਵੀ ਹੈ ਪਰ ਵੇਟ ਨਹੀਂ ਹੈਗਾ ਇਹਦਾ। ਔਰ ਦੁਪੱਟਾ ਆਏਗਾ ਨਾਲ ਚਿਕਨਕਾਰੀ ਦਾ, ਡਿਜ਼ਾਈਨਰ ਦੁਪੱਟਾ ਆਏਗਾ ਜੀ, ਸਟੋਲ ਟਾਈਪ ਦੁਪੱਟਾ, ਚਿਕਨਕਾਰੀ ਦੁਪੱਟਾ। ਆਹ ਦੁਪੱਟਾ ਆਏਗਾ, ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਐਲੀਗੈਂਟ ਡਰੈਸ ਹੈਗੀ ਹੈ। ਇਹ ਆਈਟਮ ਨੰਬਰ ਹੈਗੀ ਹੈ ਜੀ 11, ਰੇਟ ਹੈਗਾ 8,150, 8,150, ਵੈਰੀ ਰੀਜ਼ਨੇਬਲ। ਚੱਲ ਜੀ, ਨੈਕਸਟ ਡੈਕਸ ਜਿਹੜੀ ਆ ਰਹੀ ਹੈ ਜੀ, ਲੌਂਗ ਫਰਸ਼ੀ ਦੇ ਵਿੱਚ ਡਰੈਸ ਆਏਗੀ ਹੈ, ਇਹ ਸਾਰਾ ਟੋਨ ਟੂ ਟੋਨ ਕੰਮ ਹੈ ਜੀ, ਬਾਰਡਰ ਗ੍ਰੀਨ ਕਲਰ ਆਏਗਾ ਇਹ, ਸਾਰਾ ਨੋਟ ਦੇ ਵਿੱਚ ਸਿਲਿਆ ਹੋਇਆ ਵੀ ਸਰ, ਨੋਟਸ ਜਰਕਨ ਮਿਕਸ ਰੇਸ਼ਮ ਸਭ ਮਿਕਸ ਹੈਗਾ ਜੀ ਇਹਦੇ। ਬਾਰਡਰ ਗ੍ਰੀਨ ਡਰੈਸ ਆਏਗੀ, ਸਿੰਗਲ ਪੀਸ ਹੈ ਨਾਲ, ਵਿਦ ਦੁਪੱਟਾ ਆਏਗਾ ਜੀ ਇਹਦੇ। ਬੈਕ ਦਿਖਾਈ ਸੀ ਜਿਹੜੀ, ਸੇਮ ਇੱਦਾਂ ਹੀ ਬੈਕ ਬਣੀ ਹੈ ਜੀ, ਇਹ ਸਭ ਸੈਲੀਬ੍ਰਿਟੀ ਪੀਸ ਨੇ ਜੀ, ਡਿਜ਼ਾਈਨਰ ਦੇ ਕੈਟਲੁਕ ਦੇ ਜਿੰਨੇ ਵੀ ਨਿਊ ਲੋਚ ਹੋਏ ਨੇ ਨਾ, ਤੁਹਾਨੂੰ ਸ਼ੋ ਕਰਦੇ ਪਏ ਵੀਡੀਓ ਦੇ ਵਿੱਚ ਨਾ, ਜੋ ਨਵਾਂ ਆਇਆ ਸਾਰਾ ਲੇਟੈਸਟ ਕਲੈਕਸ਼ਨ ਹੈਗੀ ਹੈ, ਸਭ ਉਹ ਦਿਖਾ ਰਹੇ ਤੁਹਾਨੂੰ, ਵਿਦ ਨੈਟ ਦੁਪੱਟਾ ਆਏਗਾ। ਦੁਪੱਟਾ ਥੋੜ੍ਹਾ ਲਾਈਟ ਹੈ ਪਰ ਸਕੈਟਿਡ ਆਣਗੀ ਦੁਪੱਟੇ ਦੇ ਵਿੱਚ, ਵਿਦ ਪਾਈਪਿੰਗ ਹੈ ਜੀ, ਸਿੰਗਲ ਪੀਸ ਦੇ ਨਾਲ ਦੁਪੱਟਾ ਨੈਟ ਦਾ। ਇਹ ਆਈਟਮ ਨੰਬਰ 12 ਹੈ ਜੀ, ਰੇਟ ਹੈਗਾ 15,920 ਜੀ, 15,920। ਚਲੋ, ਕਿਹੜਾ ਨੰਬਰ ਟਿੱਕਾ ਕੀ ਹੈ ਨੰਬਰ, ਠੀਕ ਹੈ ਚੱਲਿਆ। ਇੱਕ ਨੈਕਸਟ ਡਰੈਸ ਆਈ ਹੈ ਜੀ, ਆਹ ਡਮੀ ਦੇ ਪਾ ਕੇ ਤੁਹਾਨੂੰ ਦਿਖਾ ਰਿਹਾ ਕਿੱਦਾਂ ਸਟਿਚਿੰਗ ਆਰਟ ਆਏਗਾ ਇਹਦਾ, ਨੀਚੇ ਨਾ ਇਹਦੇ ਲੌਂਗ ਗਾਊਨ ਹੈ ਜੀ, ਖੁੱਲੀ ਸਟਿਚ, ਇਸ ਤਰ੍ਹਾਂ ਨੀਚੇ ਲੌਂਗ ਗਾਊਨ ਆਏਗਾ, ਸਿੰਗਲ ਪੀਸ ਹੈ ਨੀਚੇ, ਉੱਪਰ ਸ਼ਰਗ ਆਏਗੀ ਲੌਂਗ। ਇਹ ਰੈੱਡ ਕਲਰ ਆਏ ਜੀ, ਬੜਾ ਪਿਆਰਾ ਰੈੱਡ ਕਲਰ ਹੈ ਜੀ, ਪ੍ਰੋਪਰ ਬਲੱਡ ਰੈੱਡ ਕਲਰ ਆਏਗਾ, ਥ੍ਰੀ ਪੀਸ ਦੇ ਵਿੱਚ ਆਏਗਾ ਜੀ। ਬੈਕ ਦਿਖਾ ਰਹਾ ਜੀ ਇਹਦੀ, ਆਹ ਇਹਦੀ ਬੈਕ ਆਏਗੀ, ਡਿਜ਼ਾਇਨਰ ਪੂਰੀ ਹੈਵੀ ਲੁੱਕ ਡਰੈਸ ਹੈਗੀ ਹੈ ਜੀ, ਬਹੁਤ ਬਿਊਟੀਫੁਲ ਡਰੈਸ ਹੈ। ਇਹ ਵੀ ਸਾਡੀ ਹੋਟ ਸੈਲਿੰਗ ਆਈਟਮ ਹੈ, ਟੋਨ ਟੂ ਟੋਨ ਕੰਮ ਹੈ ਸਾਰਾ, ਸੈਲੀਬ੍ਰਿਟੀ ਪੀਸ। ਇਹ ਕੱਟ ਦੇਖੋ ਕਿੰਨਾ ਪਿਆਰਾ, ਨਾਲ ਜੈਕਟ ਦੇ ਪੂਰੀ ਜੈਕਟ ਆਏਗੀ, ਵਿਦ ਨੈੱਟ ਦਾ ਦੁਪੱਟਾ ਰਾਜੇ, ਦੁਪੱਟਾ ਦੇਖੋ, ਆਹ ਦੁਪੱਟਾ ਆਏਗਾ ਜੀ, ਸਟੋਲ ਦੁਪੱਟਾ ਆਏਗਾ ਨਾ, ਲਾਈਟ ਵੇਟ ਦੁਪੱਟਾ ਹੈ, ਡਰੈਸ ਹੈਵੀ ਹੈ, ਬੈਕ ਫਰੰਟ ਦੋਨੋਂ ਅੱਛੀ ਬਣੀ ਹੈ। ਇਹ ਆਈਟਮ ਨੰਬਰ 13 ਜੀ, ਰੇਟ ਹੈਗਾ 17,690 ਜੀ, ਅਲਟੀਮੇਟ ਡਰੈਸ ਹੈ ਜੀ,
एक है जॉर्जेट के ड्रेस दिखाने जा रहे थानू लोंग स्लीव के नाल जी ऑक्सीडाइज वर्क है सारा ये वाइन कलर की ड्रेस है जॉर्जेट की फ्लेयर देखो कितना प्यारा है फुल फ्लेयर के ड्रेस आएगी जी लोंग सिंगल पीस आएगा जी लोंग बाजू ने बाजू का स्टाइल देखो कितना प्यारा है फुल स्लीव आन के जी कट स्टाइल तो लोंग स्लीव के नाल बैक फ्रंट दोनों अच्छी बनी है भी हाँ देखो वाइन कलर की ड्रेस है जी बहुत सोहनी ड्रेस है लोंग जॉर्जेट की भी ड्रेस है सारी हाँ नीचे ये वर्क आएगा सारा देखो टोटल स्कैटेड है सारे वर्क बहुत ब्यूटीफुल ड्रेस है जी अनीता बजाज ये अनीता बजाज कलेक्शन है जी आइटम नंबर 14 रेट हैगा 18735 जी वेरी ब्यूटीफुल ये डॉक्टर टेस्ट है जी सारे जिस कॉकटेल लेनी हो किसी भी मतलब अच्छे फंक्शन दे पानी है बहुत सोनी ड्रेस ये नैक्सट ड्रेस जी आ रही है जी बनारसी के है जी मस्टर्ड कलर इस टाइम पूरा ट्रेंड है जी इस सीजन का ना हॉट सेलिंग कलर है जी मस्टर्ड और बहुत ब्यूटीफुल अनारकली बनी हुई है मस्टर्ड के बनारसी के मस्टर्ड के ना कंट्रास्ट दुपट्टा आएगा यदा आ देख लो एक बार नीचे गोटा पत्ती बॉर्डर है सारा 9 गज बॉर्डर और साइज बड़ा कंफर्टेबल है जी विद ना कंट्रास्ट दुपट्टा आएगा बनारसी हॉट पिंक मजेंटा दुपट्टा आएगा बनारसी बनारसी दुपट्टा आएगा जी सर कितना प्यारा कंट्रास्ट है जी मस्टर्ड इनटू पिंक इस सीजन का कलर है जी ये अवार्ड विनर कलर है ये आइटम नंबर 15 है रेट हैगा देखो 11960 वेरी रीजनेबल लॉन्ग ड्रेस अनारकली विद कंट्रास्ट दुपट्टा नैक्सट जी थोड़ा ड्रेस दिखाने दे रहे हैं जी डम्मी तो पा के दिखा रहे थोड़ा ये ड्रेप दे विच है जी सारी हाँ जी नाले थोड़ा प्रोपर आइडिया हो जाना जी कि पाई हुई ड्रेस लगती है ना इदा है कि ड्रेप दे विच ये रफल दे विच पल्लू है इहदा सीज पल्लू हटाई मैंने ब्लाउज दिखा प्रोपर पहले इहदा हलो यह ब्लाउज है जी इहदा फुल फ्रंट बैक दोनों बनी है आ बाजू आन गए फ्रिंज वाले स्लीव आन गए जी नाल कट स्टाइल देखो बाजू का ऐसी बैल्ट से वर्क आएगा सारा हलो रफल दे विच है जी यह बैल्ट आ गई बैक भी दिखा रहा आ बैक है डिजाइनर और साइज भी इस काफ़ी अच्छे अवेलेबल है 42-44 सारे साइज अपने को मिल जाएंगे कंफर्टेबल साइज है ने कोई दिक्कत नहीं है साइज की भी आज पल्लू आएगा ड्रेप दे विच रफल दे विच पल्लू आएगा और इंग्लिश कलर है जी ग्रीन कलर है जी सर आज ना लहंगा कम साड़ी ड्रेप साड़ी वेरी क्यूट पीस है जी बहुत क्यूट है चलो जी आइटम नंबर ये आइटम नंबर 16 है जी कर बेटे पर्चा अगे आइटम नंबर 16 11540 ठीक है ये साड़ी जिहड़ी वीडियो पा रहे ना इन्हूं वध तों वध शेयर करो जी क्योंकि डिजाइनर ड्रेस ने जिन्ना तुहाडा सानू रिस्पोंस मिलेगा ना सानू उन्नी हौसला वधेगा साडा ठीक है जी साड़ी अच्छी ड्रेसिज ने नाले रीजनेबल प्राइस हैगे ने वरायटी फैब्रिक वर्कमैनशिप वेरी गुड वेरी नाइस बाद तो बाद शेयर करो इस वीडियो नूं ठीक है जी ताकि साडा हौसला बने रहे ते बाद तो बाद असी वीडियो पाई जाइए और कस्टमर नूं अच्छी सर्विस दे जाइए नैक्सट देखो वाइन दे नाल ग्रे दा कॉम्बीनेशन है ये भी ड्रेप दे विच आएगा जी इस तरह ड्रेप लेस दे विच आएगी इहदी लहंगा कम साड़ी नाल ब्लाउज आएगा कंट्रास्ट ऑफ शोल्डर स्लीवस आणगे डिजाइनर ग्रे कलर दे नाल ना वाइन कलर दा कंट्रास्ट है जी इहदा पल्लू आएगा ड्रेप दे विच हलो इस तरह कंट्रास्ट पल्लू आएगा रफल दे विच आ बैक आएगी इहदी ब्लाउज दी चलो ये भी कंट्रास्ट बहुत सोहना है जी ये आइटम नंबर 17 है
ਰੇਟ ਹੈਗਾ 9725। ਬਹੁਤ ਰੀਜ਼ਨਲ ਪ੍ਰਾਈਸ ਹੈਗੀ। ਡਰੇਪ ਸਾੜੀ ਹੈ, ਰੈਡੀਮੇਡ ਹੈ, ਟਰਾਈ ਵੀ ਕਰਕੇ ਦੇਖ ਸਕਦੇ ਹੋ ਸਟੋਰ 'ਤੇ ਆ ਕੇ ਨਾ ਤੁਸੀਂ। ਕੋਈ ਵੀ ਕਲਰ ਜਿਹੜਾ ਅੱਛਾ, ਇਹਦੇ ਤੁਹਾਨੂੰ ਕਲਰ ਵੀ ਮਿਲੇਗੀ, ਡਿਜ਼ਾਇਨਿੰਗ ਵੀ ਮਿਲਣਗੀ। ਆ ਇੱਕ ਵਾਰ ਦੁਬਾਰਾ ਤੋਂ ਤੁਹਾਨੂੰ ਮੈਂ ਕਹਿ ਰਿਹਾ ਜੀ, ਦੇਖੋ ਸਾਡੇ ਵਟਸਐਪ ਨੰਬਰ ਨੋਟ ਕਰ ਲਓ, ਇਸ ਨੰਬਰਾਂ 'ਤੇ ਤੁਸੀਂ ਕਾਲ ਕਰਕੇ SMS ਕਰਕੇ ਨਾ ਔਡਰ ਬੁਕਿੰਗ ਕਰਵਾ ਸਕਦੇ ਹੋ। ਸਾਡੇ ਵਟਸਐਪ ਔਡਰ ਨੰਬਰ ਨੇ ਜੀ, ਮੋਡਲ ਟਾਊਨ ਮਾਰਕੀਟ ਲੁਧਿਆਣਾ, ਬਲਬੀਰ ਸਟੋਰ। ਚਲੋ ਨੈਕਸਟ, ਇਹ ਨੈਕਸਟ ਪੀਸ ਵੀ ਹੈਗਾ, ਡਰੇਪ ਦੇ ਡਰੇਪ ਸਾੜੀ ਹੈਗੀ ਜੀ, ਲਹਿੰਗਾ ਕਮ ਸਾੜੀ ਡਰੇਪ ਦੇ ਵਿੱਚ। ਇਹ ਵੀ ਕੰਟਰਾਸਟ ਕੋਂਬੀਨੇਸ਼ਨ ਹੈਗਾ। ਗਰੇ ਬਲਾਊਜ਼ ਆਏਗਾ ਇਹਦਾ, ਡਿਜ਼ਾਇਨਰ ਬੋਟਨੈਕ ਬਲਾਊਜ਼ ਬਣਿਆ ਹੋਇਆ, ਹੈਂਡ ਵਰਕ ਦੇ ਵਿੱਚ ਬਲਾਊਜ਼ ਹੈ ਸਾਰਾ। ਨੀਚੇ ਡਰੇਪ ਲਹਿੰਗਾ ਕਮ ਸਾੜੀ ਆਏਗੀ, ਸਕਰਟ ਦਾ ਅਰੇ ਨੇਵੀ ਬਲੂ, ਇਹ ਗਰੇ ਦੇ ਨਾਲ ਨੇਵੀ ਦਾ ਕੋਂਬੀਨੇਸ਼ਨ ਹੈ ਜੀ। ਇਹ ਵੀ ਡਰੇਪ ਦੇ ਵਿੱਚ ਆਏਗਾ, ਇਸ ਤਰ੍ਹਾਂ ਪੱਲੂ ਆਏਗਾ ਜੀ, ਫਰੰਟ 'ਤੇ ਬੈਕ ਫਰੰਟ ਦੋਨੋਂ ਅੱਛੀ ਬਣੀ। ਆਹ ਬੈਕ ਹੈ ਜੀ, ਇਹ ਆਈਟਮ ਨੰਬਰ ਹੈ ਜੀ 18, ਰੇਟ ਹੈਗਾ 99.05, 99.05 ਆਈਟਮ ਨੰਬਰ 18। ਦੋ ਮਿੰਟ ਵੇਟ ਕਰੋ ਸਾਰਾ ਖਾਨ ਜੀ, ਹੁਣੇ ਤੁਹਾਨੂੰ ਦਿਖਾਉਂਦੇ ਹਾਂ, ਦੋਬਾਰਾ ਰਿਪੀਟ ਕਰਦਾ ਐਂਡ ਦੇ ਵਿੱਚ ਨਾ ਮੈਂ ਯੈਲੋ ਡਰੈਸਿਸ, ਫਿਰ ਤੁਸੀਂ ਦੇਖ ਲੈਣਾ ਆਰਾਮ ਨਾਲ। ਥੈਂਕ ਯੂ। ਇੱਕ ਆਏਗੀ ਜੀ ਸੀ ਗ੍ਰੀਨ ਕਲਰ ਦੀ ਡਰੈਸ ਹੈ ਜੀ, ਇਹ ਸਾਰਾ ਚਿਕਨਕਾਰੀ ਦੇ ਨਾਲ ਹੈ, ਉੱਪਰ ਹੈਂਡ ਵਰਕ ਆਏਗਾ ਇਸ ਤਰ੍ਹਾਂ ਹਾਈ ਨੈਕ ਦੇ ਵਿੱਚ, ਉੱਪਰ ਸਕੈਡਡ ਵਿਦ ਬਾਰਡਰ, ਨੀਚੇ ਚਿਕਨਕਾਰੀ ਸਕਰਟ ਆਏਗੀ ਸਰ, ਬੈਕ ਫਰੰਟ ਦੋਨੋਂ ਬਣੀ ਹੈ, ਪੂਰਾ ਚਿਕਨਕਾਰੀ ਵਿਦ ਗੋਟਾ ਪੱਤੀ ਬਾਰਡਰ ਆਏਗਾ। ਆਹ ਬੈਕ ਆਏਗੀ ਡਿਜ਼ਾਇਨਰ, ਸਾਰਾ ਸਟਿਚਿੰਗ ਆਰਟ ਹੈ ਜੀ ਡਿਜ਼ਾਇਨਰ ਦਾ। ਬੈਕ ਦੇਖੋ ਕਿੰਨੀ ਪਿਆਰੀ ਬਣੀ, ਦੁਪੱਟਾ ਲਗਾ ਰਹਾ ਜੀ ਨੈਟ ਦਾ ਦੁਪੱਟਾ ਨਾਲ ਜੀ। ਆਹ ਦੁਪੱਟਾ ਹੈਗਾ ਨਾਲੇ ਫੋਰ ਸੈਟ ਬਾਰਡਰ ਦੁਪੱਟਾ। ਇਹ ਆਈਟਮ ਨੰਬਰ 19 ਹੈ ਜੀ, ਰੇਟ ਹੈਗਾ 11955 ਜੀ, 11955। ਚਲੋ ਐਲੀਗੈਂਟ ਪੀਸ, ਇੱਕ ਡਰੈਸ ਹੈ ਦੇਖਣਾ ਜੀ, ਪੀਚ ਕਲਰ ਦੀ ਚਿਕਨਕਾਰੀ ਡਰੈਸ ਆਏਗੀ ਜੀ, ਇਹ ਲੌਂਗ ਦੇ ਵਿੱਚ ਆ, ਬੋਟਨੈਕ ਬਣਿਆ ਜੀ, ਇਹ ਸਾਰਾ ਜਿਸ ਤਰ੍ਹਾਂ ਨਾ ਹੈਂਡ ਵੋਵਨ ਦੇ ਵਿੱਚ ਹੈ ਜੀ, ਖੱਡੀ ਦੀ ਆਈਟਮ ਹੈ ਸਾਰੀ, ਲਖਨਵੀ ਪਿਓਰ ਲਖਨਵੀ ਦੇ ਵਿੱਚ ਲੌਂਗ ਡਰੈਸ ਆਏਗੀ। ਆਹ ਬਾਰਡਰ ਆਏਗਾ ਨੀਚੇ, ਕਲੀਆਂ ਵਾਲਾ ਪੈਟਰਨ ਹੈ, ਆਹ ਸਲੀਵਸ ਆਣਗੇ, ਫੁੱਲ ਸਲੀਵਸ ਹੈਗੇ ਡਿਜ਼ਾਇਨਰ। ਆਹ ਫਰੰਟ ਆ ਗਈ ਜੀ, ਆਹ ਬੈਕ ਬਣੀ ਇਹਦੀ ਡਿਜ਼ਾਇਨਰ ਇੱਦਾਂ ਹੀ, ਆਹ ਬੈਕ ਹੈ ਜੀ, ਕਲੀਆਂ ਵਾਲਾ ਪੈਟਰਨ ਹੈਗਾ, ਨਾਲ ਦੁਪੱਟਾ ਵੀ ਬਹੁਤ ਸੋਹਣਾ ਬਣਿਆ, ਇਹਦੇ ਫੁੱਲ ਫਲੋਟ ਦੇ ਡਰੈਸ ਹੈਗੀ ਹੈ ਜੀ। ਔਰ ਦੁਪੱਟਾ ਦੇਖੋ ਚਿਕਨਕਾਰੀ ਦੁਪੱਟਾ ਨਾਲ, ਦੁਪੱਟਾ ਵੀ ਬਹੁਤ ਸੋਹਣਾ ਬਣਿਆ। ਆਹ ਦੁਪੱਟਾ ਆਏਗਾ, ਇਹ ਆਈਟਮ ਨੰਬਰ 20 ਹੈ, ਇਹਦੀ ਸੈਲੀਬ੍ਰਿਟੀ ਪੀਸ ਹੈ ਜੀ, ਡਿਜ਼ਾਇਨਰ ਦਾ 14840 ਆਈਟਮ ਨੰਬਰ 20। ਥੈਂਕ ਯੂ ਸੋਨੀਆ ਬਹਿਲ ਜੀ। ਅੱਜ ਲਈ ਦੇਖੋ ਜੀ, ਇਹ ਲਾਸਟ ਪੀਸ ਸੀਗਾ ਜਿਹੜਾ ਪਾਇਆ ਆਪਾਂ, ਆਈਟਮ ਨੰਬਰ 20। ਇਸ ਤੋਂ ਬਾਅਦ ਬਾਕੀ ਸਾਡੇ ਕੋਲ ਲੇਟੈਸਟ ਕਲੈਕਸ਼ਨ ਬਹੁਤ ਆਈ ਹੈ, ਤੁਸੀਂ ਸਟੋਰ 'ਤੇ ਆਓ, ਵਿਜ਼ਿਟ ਕਰੋ, ਬਹੁਤ ਤੁਹਾਨੂੰ ਅੱਛੇ ਅੱਛੇ ਡਰੈਸਿਸ ਮਿਲਣਗੀ, ਸੂਟ ਸਾੜੀ ਰੈਡੀਮੇਡ ਸਭ ਕੁਝ ਲਹਿੰਗੇ, ਬਹੁਤ ਅੱਛੇ ਬ੍ਰਾਈਡਲ ਆਏ ਨੇ। ਆਹ ਦੇਖੋ, ਤੁਹਾਨੂੰ ਮੈਂ ਇੱਕ ਵਾਰੀ ਨਿਗਾਹ ਕਰਾ ਦਿੰਦਾ ਸਾਰੇ, ਜੋ ਡਿਜ਼ਾਇਨਰ ਦੇ ਪੀਸ ਲੱਗੇ ਨੇ, ਪੈਪਲਮ ਸਟਾਈਲ ਸਕਰਟ ਦੇ ਨਾਲ, ਸ਼ੋਰਟ ਸ਼ਰਟ, ਗਰਾਰਾ ਸ਼ਰਾਰਾ, ਐਨੀਥਿੰਗ ਬਹੁਤ ਹੈਗੇ ਨੇ ਆਪਣੇ ਕੋਲ। ਆਹ ਦੇਖੋ ਪੈਪਲਮਸ ਹੈਗੇ ਨੇ, ਲੌਂਗ ਡਰੈਸਿਸ ਹੈਗੀ ਨੇ, ਡਿਜ਼ਾਇਨਰ ਸੈਲੀਬ੍ਰਿਟੀ ਪੀਸਿਸ ਹੈਗੇ ਨੇ, ਸ਼ਰਾਰੇ ਲਹਿੰਗਾ ਚੋਲੀ ਮਿਲਣਗੇ, ਸ਼ਰਾਰਾ ਗਰਾਰਾ ਮਿਲਣਗੇ ਤੁਹਾਨੂੰ, ਕੰਟਰਾਸਟ ਦੇਖੋ, ਲੇਟੈਸਟ ਕੰਟਰਾਸਟ ਆਉਣਗੇ ਸਾਰੇ। ਸਟੋਰ 'ਤੇ ਆਓ, ਤੁਹਾਨੂੰ ਬਹੁਤ ਅੱਛਾ ਕੁਛ ਨਿਆ ਕੁਛ ਮਿਲੇਗਾ ਜੀ। ਇਹ ਸਭ ਲਹਿੰਗਾ ਚੋਲੀ ਨੇ ਜੀ,
ਬਾਕੀ ਨਵੀਂ ਵਰਾਇਟੀ ਬਹੁਤ ਆਉਂਦੀ ਰਹਿੰਦੀ ਹੈ ਸਾਡੇ ਕੋਲ ਰੋਜ਼ ਡੇਲੀ ਡੇਲੀ ਨਵਾਂ ਕੁਛ ਐਡ ਹੁੰਦਾ ਰਹਿੰਦਾ। ਤੁਸੀਂ ਸਟੋਰ 'ਤੇ ਆਉਂਗੇ ਤੁਹਾਨੂੰ ਹੋਰ ਵਰਾਇਟੀ ਦੇਖਣ ਨੂੰ ਬਹੁਤ ਕੁਛ ਮਿਲੇਗਾ। ਠੀਕ ਹੈ ਜੀ, ਸਾਡੇ ਕੋਲ ਗਾਊਨ ਬਹੁਤ ਅੱਛੇ ਆਏ ਨੇ, ਹੈਵੀ ਲੁੱਕ ਰਿਸੈਪਸ਼ਨ ਲਈ ਜਾਂ ਰਿੰਗ ਸੈਰਾਮਨੀ ਲਈ ਬਹੁਤ ਅੱਛੇ ਗਾਊਨ ਨੇ। ਆਹ ਯੈਲੋ ਡਰੈਸ ਦੁਬਾਰਾ ਦਿਖਾ ਯਾਰ, ਬਨਾਰਸੀ ਵਾਲੀ। ਸਾਰਾ ਖਾਨ ਜੀ ਨੇ ਦੇਖਣੀ ਸੀ, ਉਹਨਾਂ ਦੀ ਰਿਕੁਐਸਟ ਹੈ, ਯੈਲੋ ਡਰੈਸ ਬਨਾਰਸੀ ਵਾਲੀ ਦੁਬਾਰਾ ਦਿਖਾਓ। ਲਓ ਸਾਰਾ ਖਾਨ ਜੀ, ਆਹ ਦੇਖੋ ਬਨਾਰਸੀ ਡਰੈਸ ਦੁਬਾਰਾ ਦਿਖਾ ਰਹੇ ਤੁਹਾਨੂੰ, ਬਹੁਤ ਸੋਹਣੀ ਡਰੈਸ ਹੈਗੀ ਹੈ ਜੀ। ਇਹ ਬਨਾਰਸੀ ਦੇ ਵਿੱਚ ਹੈ ਸਾਰਾ, ਮੀਨਾਕਾਰੀ ਬਨਾਰਸੀ ਹੈ ਜੀ। ਬਾਕੀ ਨੈਕਸਟ ਵੀਡੀਓ ਤੁਹਾਨੂੰ ਹੋਰ ਦਿਖਾਵਾਂਗੇ ਬਲੈਕ ਕਲਰ ਦੀ ਜੀ। ਚਰਨਜੀਤ ਜੀ ਧੰਨਵਾਦ, ਤੁਹਾਨੂੰ ਹੋਰ ਵੀਡੀਓ ਦੇ ਵਿੱਚ ਬਲੈਕ ਕਲਰ ਦਾ ਜ਼ਰੂਰ ਪਾਵਾਂਗੇ। ਅੱਜ ਲਈ ਬਲੈਕ ਕਲਰ ਮੈਂ ਇੱਕ ਪਾਈ ਸੀਗੀ, ਉਹ ਵੀ ਅੱਛੀ ਡਰੈਸ ਹੈਗੀ ਆ। ਆਹ ਵੀ ਡਰੈਸ ਬਹੁਤ ਸੋਹਣੀ ਹੈ ਜੀ, ਬਨਾਰਸੀ ਦੁਪੱਟੇ ਨਾਲ ਨਾ ਮਸਟਰਡ ਕਲਰ ਦੀ ਡਰੈਸ ਹੈ, ਯੈਲੋ। ਫਰੰਟ ਬੈਕ ਦੋਨੋਂ ਅੱਛੀ ਬਣੀ ਹੈ, ਫਲੋਟ ਵਾਲੀ ਡਰੈਸ ਹੈਗੀ। ਹਾਂਜੀ, ਕਿਸੇ ਵੀ ਫੰਕਸ਼ਨ 'ਤੇ ਵੇਅਰ ਕਰ ਸਕਦੇ ਹੋ ਜੀ। ਇਹਨੂੰ ਡਰੈਸ ਬਹੁਤ ਸੋਹਣੀ ਹੈ, ਲਾਈਟ ਵੇਟ ਹੈ, ਡਿਜ਼ਾਇਨਰ ਹੈ, ਅੱਛੀ ਡਰੈਸ ਹੈ, ਕਲਰ ਕੋਂਬੀਨੇਸ਼ਨ ਨਾਈਸ ਹੈਗਾ। ਠੀਕ ਹੈ ਜੀ, ਅੱਜ ਲਈ ਇੰਨਾ ਜੀ, ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਹੈਵ ਅ ਨਾਈਸ ਡੇ। ਇਸ ਤੋਂ ਪਹਿਲਾਂ